जरा इधर चलना हम मेरे प्रिय जी आवाज और तस्वीर बताएं जरा। उस्ताद खान मोहम्मद बारा साहब जरा आवाज़ और तस्वीर बताइएगा। खलीफा नुमान बाट साहब सलाम अलैकुम जी, आवाज़ तस्वीर देखें जी कैसी आ रही है। धूप ज़रा ज़्यादा है। अस्सलाम वालेकुम नाज़रीन, मैं कामरान अब्बास आपका दोस्त आपका होस्ट मंथली हाई फ्लाइंग पिजन मैगजीन के सेगमेंट उड़ान है पहचान में आपके साथ इस वक्त मौजूद हैं एक इंतहाई शानदार जानदार और ज़बरदस्त छत पे। और ये छत है उस्ताद मियां रियासत जो के शागिर्द हैं उस्ताद आशिक हुसैन साहब के, वर्ल्ड फेमस उस्ताद आशिक हुसैन उनके शागिर्द और उस्ताद पीर सैयद अली मौज़म शाल मारूफ पीर मौजी शाह साहब के इंतहाई बेहतरीन दोस्त उनकी छत पे मौजूद हैं। और उस्ताद मियां रियासत साहब के बारे में आपको बता दें कि चक शेर मोहम्मद में उनकी ये छत है और बहुत ज़बरदस्त छत। इस छत का आपको हम शौक भी करवाते हैं और आपको बताते जाएं कि इस दफ़ा जो टूर्नामेंट्स हर दफ़ा कोई ना कोई इनाम इनके पास ज़रूर आता है और इस दफ़ा तो माशाल्लाह तमाम तर इनाम जो है पहली पोजीशन के साथ ये बराजमान रहे हैं उन पर। और 5 टूर्नामेंट थे तकरीबन मंडी बहाउद्दीन के जिनमें इन्होंने पहली पोजीशन हासिल की और उसके अलावा जो पंजाब का टूर्नामेंट था उसमें ये गालिबन 3rd नंबर पर थे। तो बहुत ज़बरदस्त इनके जो है परफॉर्मेंस रहती है हमेशा और बड़ी शानदार छत, उसकी लोकेशन भी बड़ी ज़बरदस्त है, बड़े खूबसूरत अंदाज में जो है इनकी छत बनी हुई है और बड़े फेवरेट अंदाज साथ साथ इर्द गिर्द ज़मीनें वगैरह बड़े। ये ज़रा अगर दिखाएं इधर सैयद अदनान हुसैन शाह साहब, ये देखें जी आपके पीर भाई हैं। ये देखें चारों तरफ बड़ा खूबसूरत माहौल है। मियां रियासत साहब आ जाओ ज़रा, कैसे हैं? इस तरफ आ गए। सूरज हमारे ऊपर। अच्छा जी मियां रियासत साहब हमारे साथ हैं और ये मंडी बहाउद्दीन के चैंपियन भी हैं। तो चैंपियन साहब इस दफा माशाल्लाह मंडी के 5 टूर्नामेंट थे मेन जेड के जो वो सारे आपने जीते, 1-1 मुकाबले भी तकरीबन तमाम के तमाम जीते जी। और पंजाब का जो टूर्नामेंट था वो उसमें भी आपके जो है 3rd पोजीशन थी। हाँ जी अबूजी उस्ताद मोइन नवाज वाला, बिल्कुल बिल्कुल। उसके बाद माशाल्लाह हार्ड में भी बड़ा अच्छा आपका रिजल्ट रहा। तो क्या कहना चाहेंगे उस्ताद आशिक हुसैन और उस्ताद पीर सैयद अली मौज़म शाह अल मारूफ पीर मौजी शाह साहब के बारे में? जी अल्हम्दुलिल्लाह साडा जिन्ना भी रिजल्ट आए अगे भी वाम नूं असीं दस चुके हैं बड़ी वारी काफ़ी वारी अल्हम्दुलिल्लाह सारियां नूं पता है शौक दा साडे किरदार दा साडे सिस्टम दा सब नूं पता है। उस्ताद मोहतरम दी रहनुमाई विच असीं शौक कर रहे हैं उन्हां दीआं दुआवां उन्हां दा साथ साडे नाल है तो अलहमदुल्ला उन्हां दे नाल ही साडा बहुत अच्छे रिजल्ट आ रहे हैं। जेठ दे विच साडियां 29 घरां नाल भाई कामरान बाजियां जिन्हां विच साडा 4 घरां नाल फाइनल पिया ते 2 गोलों असीं हारे हां। अच्छा 27 घरां कोलों असीं अलहमदुल्ला बाजियां जीती। अच्छा माशाल्लाह माशाल्लाह 27 घरां नूं असीं विन कीता 2 कोलों असीं हारे हां, बहुत जबरदस्त। ते जिहदे विच उस्ताद राजा काका इस्तिहार राजा साहब रंदियां जिहड़ियां 12 छतां आईयां सानूं उन्हां नूं जिहड़ियां दित्तियां माशाल्लाह ਕਿਸੇ ਤਾਰਫ ਦੇ ਮੁਤਾਜ ਨਹੀਂ ਹੈ। ਬਹੁਤ ਹੀ ਅੱਛੇ ਖਿਲਾੜੀ ਨੇ ਸਾਰਿਆਂ ਨੂੰ ਪਤਾ ਹੈ। ਬਿਲਕੁਲ ਐਸੀ 12 ਛੱਤਾਂ ਆਈਆਂ ਉਹਨਾਂ ਦੇ ਸ਼ਗਿਰਦ ਨੇ ਜਿਹੜੇ 2 ਸਾਡੇ ਕੋਲ ਜਿੱਤੇ ਨੇ ਬਕਾਇਆ ਅਲਹਮਦੁਲਿਲਾ ਰਿਜ਼ਲਟ ਸਾਰਿਆਂ ਦੇ ਸਾਹਮਣੇ ਰਿਹਾ, ਬਹੁਤ ਟਫ ਰਿਜ਼ਲਟ ਰਿਹਾ ਅਤੇ ਸਭ ਉਸਤਾਦ ਮੋਹਤਰਮ ਅਤੇ ਪੀਰਾਂ ਦੀਆਂ ਦੁਆਵਾਂ ਅਤੇ ਪੀਰਾਂ ਦਾ ਸਾਥ ਅਤੇ ਉਸਤਾਦ ਮੋਹਤਰਮ ਦਾ ਸਾਥ ਉਸਤਾਦ ਉਹਨਾਂ ਨੇ ਇੱਕ ਬੁੱਧਰ ਸ਼ਬੂਤਰ ਸਾਨੂੰ ਦਿੱਤੇ ਨੇ। ਬਰੀਡ ਉਹਨਾਂ ਦੀ ਮਾਸ਼ਾਅੱਲਾ ਸਾਡੇ ਕੋਲ ਬਹੁਤ ਅੱਛੀ ਕੰਮ ਕਰਦੀ ਹੈ ਜੀ। ਵਿਸਾਖ ਦੇ ਜੇਠ ਦੇ ਸਭ ਮੁਕਾਬਲੇ ਜਿੰਨੇ ਵੀ ਹੈ ਨੇ ਜਿੰਨੀਆਂ ਬਾਜ਼ੀਆਂ ਆਈਆਂ ਆਲ ਪਿਛਲੇ ਸਾਲ ਵੀ ਚੈਂਪੀਅਨ ਰਹੇ ਹੋ ਤੁਸੀਂ, ਪਿਛਲੇ ਸਾਲ ਵੀ ਚੈਂਪੀਅਨ ਰਹੇ ਆਪਣੇ ਕਮਰਾਨ ਤੁਹਾਨੂੰ ਪਤਾ ਉਹ ਸਾਰਿਆਂ ਨੂੰ ਵੀ ਅਲਹਮਦੁਲਿਲਾ ਜਿੰਨੇ ਭਾਈ ਸਾਡੇ ਵੇਖ ਚੁੱਕੇ ਨੇ ਉਹਨਾਂ ਨੂੰ ਵੀ ਪਤਾ ਵੇ ਅਲਹਮਦੁਲਿਲਾ ਰਿਜ਼ਲਟ ਠੀਕ ਹੈ ਉਸਤਾਦ ਮੋਹਤਰਮ ਦੇ ਨਾਲ ਹੀ ਹੈ ਸਭ ਕੁਝ। ਅਤੇ ਹਾੜ ਦੇ ਵਿੱਚ ਵੀ ਅਲਹਮਦੁਲਿਲਾ ਸਾਡਾ ਰਿਜ਼ਲਟ ਠੀਕ ਰਿਹਾ ਵੇ, 2-3 ਘਰਾਂ ਵਾਲੀ ਬਾਜ਼ੀਆਂ ਹੀ ਉਹ ਵੀ ਅਸੀਂ ਵਿਨ ਕੀਤੀਆਂ ਨੇ। ਹਾਂਜੀ ਹਾਂਜੀ ਅਤੇ ਕਿੰਗ ਅਮੈਰੀਕਨ ਕੱਪ ਆਇਆ ਉਹਦੇ ਵਿੱਚ ਵੀ ਅਲਹਮਦੁਲਿਲਾ ਸਾਡੀ ਅਸੀਂ ਵਿਨ ਰਹੇ ਹਾਂ ਉਹਦੇ ਵਿੱਚ ਵੀ ਸਾਡੀ ਪਹਿਲੀ ਪੋਜੀਸ਼ਨ ਰਹੀ ਹੈ ਅਤੇ ਉਸਤਾਦ ਦੀਆਂ ਮਿਹਰਬਾਨੀਆਂ ਨੇ ਭਰਾਵਾਂ ਦੀਆਂ ਦੁਆਵਾਂ ਨੇ
ਸਭ ਦੀਆਂ ਅਲਹਮਦੁਲਿਲਾ ਦੁਆਵਾਂ ਨੇ ਭਾਈ ਤਾਰਕ ਹੋਰੀ ਭਾਈ ਤਾਰਕ ਸਾਹਿਬ ਨੇ ਭਾਈ ਤਾਰਕ ਚੈਂਪੀਅਨ ਮੰਡੀ ਦੇ ਹੋਏ ਨੇ ਗ੍ਰੇਟ ਦੀ ਗ੍ਰੇਟ ਭਾਈ ਤਾਰਕ ਸਾਹਿਬ ਅਲਹਮਦੁਲਿਲਾ ਜਿਹੜੇ ਇੱਥੇ ਮਿਹਨਤ ਕਰ ਰਹੇ ਨੇ ਉਹਨਾਂ ਦੀ ਅਸੀਂ ਤੇ ਭਾਈ ਇੱਥੇ ਆਏ ਨਹੀਂ ਆ ਭਾਈ ਕਾਮਰਾਨ ਬਿਲਕੁਲ ਤੇ ਉਹਨਾਂ ਦੀਆਂ ਦੁਆਵਾਂ ਨਾਲ ਅਲਹਮਦੁਲਿਲਾ ਬਹੁਤ ਟਾਪ ਦਾ ਰਿਜ਼ਲਟ ਹੈ ਉਹਨਾਂ ਦੀ ਮਿਹਨਤ ਨਾਲ ਤੇ ਬਕਾਇਆ ਸਾਹਿਬ ਦੇ ਸਾਹਮਣੇ ਵੀ ਅਲਹਮਦੁਲਿਲਾ ਅੱਛਾ ਇਸ ਵਾਰੀ ਮਾਸ਼ਾਅੱਲਾ ਇੱਕ ਚੀਜ਼ ਦਾ ਇਜ਼ਾਫਾ ਹੋਇਆ ਉੱਥੇ ਖੁੱਡੇ ਬਣ ਗਏ ਜੋੜੇ ਛੋੜੇ ਹੁਣ ਮਾਸ਼ਾਅੱਲਾ ਕੁਛ ਲੱਗੇ ਨੇ ਇੱਥੇ ਵੀ ਤੇ ਇਸ ਵਾਰੀ ਜਿਹੜੇ ਬੱਚੇ ਉਡਾਏ ਨੇ ਉਹ ਸਾਰੇ ਘਰ ਦੇ ਉਡਾਏ ਨੇ ਕਿ ਕੋਈ ਉਸਤਾਦ ਸਾਹਿਬ ਕੋਲੋਂ ਆਏ ਨੇ ਕੋਈ ਆਪਣੇ ਵੀ ਨੇ ਨਹੀਂ ਉਸਤਾਦ ਦੇ ਮੋਹਤਰਮ ਦੇ ਘਰ ਦੇ ਆਏ ਬੱਚੇ 41 ਬੱਚੇ ਤੇ ਜਿਨ੍ਹਾਂ ਵਿੱਚੋਂ ਦੋ ਤਿੰਨ ਬੱਚੇ ਮੋਹਰਾਂ ਵਿੱਚ ਆਏ ਮਾਸ਼ਾਅੱਲਾ ਜਿਹੜੇ ਬੜੀਆਂ ਅੱਛੀਆਂ ਪਰਫਾਰਮੈਂਸ ਦੇ ਰਹੇ ਤੇ ਤੀਸਰੀ ਫੜਕ ਵਿੱਚ ਅੱਜ ਕੀ ਹਾੜ ਦਾ ਮੌਸਮ ਪਤਾ ਇੱਕ ਦੋ ਦਿਨ ਹਾਂਜੀ ਖਰਾਬ ਹੋ ਰਿਹਾ ਬਿਲਕੁਲ ਅੱਗੋਂ ਖਰਾਬ ਹੋ ਗਿਆ ਆਖਰੀ ਤਿੰਨ ਫੜਕਾਂ ਖਰਾਬ ਰਿਹਾ ਮੌਸਮ ਉਹਦੇ ਵਿੱਚ ਜਾਇਆ ਤਿੰਨ ਠੱਡੀਆਂ ਤੱਕ ਉਹ ਬੱਚਾ ਸਾਡੇ ਕੋਲ ਬਹਿੰਦਾ ਰਿਹਾ 222 ਅੱਛਾ ਅਲਹਮਦੁਲਿਲਾ ਉਸਤਾਦੇ ਮੋਹਤਰਮ ਦੇ ਘਰ ਦਾ ਆ ਭਾਈ ਪਰਵੇਜ਼ ਨੇ ਡਿੰਗਿਆਂ ਵਾਲੇ ਨਵਾਂ ਡਿੰਗੇ 'ਚ ਛਾਤੂ ਨਾਂ ਤੋਂ ਜਿਨ੍ਹਾਂ ਦੀ ਛਾਤੇ ਭਾਈ ਪਰਵੇਜ਼ ਹੋਰੀ ਉਹਨਾਂ ਦਾ ਮੁਨਸਬ ਆਉਂਦਾ ਰਿਹਾ ਵੇਖਦਾ ਰਿਹਾ ਬਹੁਤ ਅੱਛੇ ਰਿਜ਼ਲਟ ਰਹੇ ਨੇ ਅਲਹਮਦੁਲਿਲਾ ਬਹੁਤ ਅੱਛੇ ਰਿਜ਼ਲਟ ਅੱਛਾ ਇਸ ਵਾਰੀ ਜਿਹੜੇ ਜੇੜ ਦੇ ਕਬੂਤਰ ਨੇ ਉਹ ਕਿੱਥੇ ਪਏ ਨੇ ਇੱਧਰ ਜੇੜ ਵਾਲੇ ਕਬੂਤਰ ਤੇ ਹੁਣ ਜਿਹੜੇ ਨੇ ਭਾਈ ਕਾਮਰਾਨ ਇੱਥੇ ਆਏ ਕੋਈ ਅੱਛਾ ਅੰਡਰਗਰਾਊਂਡ ਨੇ ਥੱਲੇ ਅੱਛਾ ਠੀਕ ਹੋ ਜਿਹੜੇ ਕਬੂਤਰ ਉੱਤੇ ਗਰਮੀ ਬਹੁਤ ਜ਼ਿਆਦਾ ਤੇ ਇਸ ਵਾਸਤੇ ਅਸਾਂ ਜਿਹੜੇ ਸਾਡੇ ਜੇਠ ਦੇ ਕਬੂਤਰ ਤਕਰੀਬਨ ਸਾਡੇ ਕੋਲ ਅਲਹਮਦੁਲਿਲਾ 2019 ਵਾਸਤੇ 20 ਕਬੂਤਰ ਨੇ ਅੱਛਾ ਮਾਸ਼ਾਅੱਲਾ ਜਿਹਦੇ ਵੀ ਸਾਡੇ ਕੋਲ 7 ਮਾਦੀਆਂ ਦੇ 17 ਨਾਲ ਉਹ ਅਸਾਂ ਟੋਟਲ ਥੱਲੇ ਲਾਏ ਨੇ ਅੱਛਾ ਥੱਲੇ ਲਾ ਦੇ ਥੱਲੇ ਲਾ ਦੇ ਗਰਮੀ ਬਹੁਤ ਸਾਰਾ ਅਸੂ ਦੀ ਤਿਆਰੀ ਹੈ ਅਸੂ ਦੀ ਤਿਆਰੀ ਹੈ ਅੱਛਾ ਜੀ ਇਸ ਤਰ੍ਹਾਂ ਦੇ ਮੋਹਤਰਮ ਦੇ ਘਰ ਦੇ ਨੇ ਤਕਰੀਬਨ ਟੋਟਲ ਇਹ ਸਾਰੇ ਬੱਚੇ ਜਿਹੜੇ ਨੇ ਇਸ ਤਰ੍ਹਾਂ ਦੇ ਮੋਹਤਰਮ ਦੇ ਘਰ ਦੇ ਨੇ ਟੋਟਲ ਠੀਕ ਹੋ ਗਿਆ ਇਹ ਬੱਚੇ ਜਿਹੜੇ ਨੇ ਭਾਈ ਕਾਮਰਾਨ ਉਸਤਾਦੇ ਮੋਹਤਰਮ ਦੇ ਘਰ ਦੇ ਨੇ ਇਹਦੇ ਵਿੱਚ ਵੀ ਉਸਤਾਦੇ ਮੋਹਤਰਮ ਦੇ ਘਰ ਦੇ ਜਿਹਨਾਂ ਦੀ ਸਾਵੀਆਂ ਫੋਟਾਂ ਦੇ ਰੰਗ ਲੱਗਿਆ ਆਪਣੇ ਘਰ ਦੀ ਬਰੀਡ ਲੇਕਿਨ ਇਹ ਬਰੀਡ ਵੀ ਉਸਤਾਦ ਰਹਿੰਦੀ ਹੈ ਨਾ ਜਿਹੜੇ ਬਰੀਡ ਆਏ ਤੇ ਉਹ ਵੀ ਉਧਰੋਂ ਹੀ ਆਏ ਨੇ ਪੁੱਤਰ ਨੇ ਉਸਤਾਦੇ ਮੋਹਤਰਮ ਦੇ ਘਰ ਦੇ ਨੇ ਅੱਛਾ ਇੱਕ ਚੀਜ਼ ਪੁੱਛਾਂਗਾ ਕਿ ਅੱਜ ਤੋਂ 3 ਸਾਲ ਪਹਿਲੇ ਮਾਸ਼ਾਅੱਲਾ ਉਸ ਟਾਈਮ ਵੀ ਤੁਸੀਂ ਸ਼ੌਕ ਕਰਦੇ ਰਹੇ ਹੋ ਉਸ ਟਾਈਮ ਵੀ ਤੁਸੀਂ ਚੈਂਪੀਅਨ ਆਉਂਦੇ ਰਹੇ ਹੋ ਚੈਂਪੀਅਨ ਤੇ ਛੱਤ ਰਹੀ ਅਲਹਮਦੁਲਿਲਾ ਠੀਕ ਹੈ ਨਾ ਤੇ ਰਿਜ਼ਲਟ ਵੀ ਆਉਂਦਾ ਰਿਹਾ ਲੇਕਿਨ ਕੋਈ ਇੱਕ ਚੀਜ਼ ਐਸੀ ਕਿ ਉਸਤਾਦ ਹੋਰਾਂ ਦੇ ਨਾਲ ਲੱਗ ਕੇ ਹੁਣ ਤੁਹਾਨੂੰ ਕੋਈ ਅੰਦਾਜ਼ਾ ਹੋਇਆ ਕਿ ਥੋੜ੍ਹਾ ਜਿਹਾ ਕੋਈ ਕਾਰਕਰਦਗੀ 'ਚ ਕੋਈ ਫਰਕ ਆਇਆ ਜੀ ਅਲਹਮਦੁਲਿਲਾ ਵੇਖੋ ਉਸਤਾਦ ਮੋਹਤਰਮ ਤੋਂ ਬਗੈਰ ਤਾਂ ਅਸੀਂ ਕਹਿੰਦੇ ਹਾਂ ਅਸੀਂ ਜ਼ੀਰੋ ਬਿਲਕੁਲ ਇੱਕ ਰਿਸਪੈਕਟ ਹਰ ਚੀਜ਼ ਨੂੰ ਬਿਲਕੁਲ ਜਿਸ ਵੇਲੇ ਅਸੀਂ ਉਸਤਾਦ ਕਿਸੇ ਵੀ ਚੀਜ਼ ਨੂੰ ਉਸਤਾਦ ਮੰਨਿਆ ਤਾਂ ਫਿਰ ਉਹ ਉਸਤਾਦ ਦਾ ਮਿਹਨਤ ਜਿਹੜਾ ਅਗਰ ਬੰਦਾ ਸਮਝੇ ਤਾਂ ਇਨਸ਼ਾਅੱਲਾ ਉਹ ਕਾਮਯਾਬ ਬਿਲਕੁਲ ਸਹੀ ਹੋ ਗਿਆ ਮੋਹਤਰਮ ਦੀਆਂ ਦੁਆਵਾਂ ਪਹਿਲੇ ਵੀ ਅਲਹਮਦੁਲਿਲਾ ਰਿਜ਼ਲਟ ਸਾਡੇ ਠੀਕ ਰਹੇ ਲੇਕਿਨ ਉਸਤਾਦੇ ਮੋਹਤਰਮ ਉਸਤਾਦ ਆਸ਼ਿਕ ਹੁਸੈਨ ਸਾਹਿਬ ਰਹਿੰਦੇ ਨਾਲ ਅਟੈਚਮੈਂਟ ਨਾਲ ਇਸੇ ਤਰ੍ਹਾਂ ਅਲਹਮਦੁਲਿਲਾ ਸਾਡਾ ਰਿਜ਼ਲਟ ਸਾਰਿਆਂ ਦੇ ਸਾਹਮਣੇ ਵੀ ਔਰ ਸਿਰਫ ਉਸਤਾਦੇ ਮੋਹਤਰਮ ਦੀ ਅਤੇ ਪੀਰ ਮੁਜੀ ਸ਼ਾਹ ਦੀ ਮਿਹਨਤ ਹੈ ਕੋਸ਼ਿਸ਼ ਹੈ ਉਹਨਾਂ ਦੀ ਕਿ ਚੱਕ ਸ਼ੇਰ ਮੁਹੰਮਦ ਜ਼ਿਲ੍ਹਾ ਸਾਡੇ ਕੋਈ ਖਾਰੀਆਂ ਕੋਈ ਰਾਤ ਵਿੱਚੋਂ ਇਸ ਏਰੀਏ ਵਿੱਚੋਂ ਉਹਨਾਂ ਨੂੰ ਰਿਜ਼ਲਟ ਅੱਛਾ ਲੱਭੇ ਉਹ ਕੋਸ਼ਿਸ਼ ਕਰਦੇ ਨੇ ਉਹ ਕੋਸ਼ਿਸ਼ ਕਰਦੇ ਨੇ ਸਾਡੇ ਨਾਲ ਮਿਹਨਤ ਕਰਦੇ ਨੇ ਤਾਮਣ ਕਰਦੇ ਨੇ ਭਾਈ ਤਾਰਕ ਹੋਰੀ ਪਿੱਛੇ ਹੁੰਦੇ ਨੇ ਅੱਛੇ ਪਰਿੰਦੇ ਡੋਰਦੇ ਨੇ ਅੱਛੇ ਬਰੀਡ ਸਾਨੂੰ ਬੱਚੇ ਡੋਰਦੇ ਨੇ ਅਲਹਮਦੁਲਿਲਾ ਉਹਨਾਂ ਦੀ ਪਰਵਾਜ਼ ਅੱਛੀ ਹੁੰਦੀ ਹੈ ਅਤੇ ਉਹਨਾਂ ਦੀ ਇਹ ਕੋਸ਼ਿਸ਼ ਹੁੰਦੀ ਹੈ ਬਹੁਤ ਜ਼ਿਆਦਾ ਕੋਸ਼ਿਸ਼ ਹੁੰਦੀ ਹੈ ਉਸਤਾਦ ਮੋਹਤਰਮ ਦੀ ਅਤੇ ਉਹਦੇ ਨਾਲ ਰਿਜ਼ਲਟ ਅਲਹਮਦੁਲਿਲਾ ਸਾਡੇ ਮਾਸ਼ਾਅੱਲਾ ਉਹਨਾਂ ਦੀਆਂ ਦੁਆਵਾਂ ਵੀ ਦੁਆਵਾਂ ਸਾਥ ਨੇ ਮੈਂ ਤਾਂ ਪਹਿਲੇ ਮੈਂ ਕਹਿੰਦਾ ਵਾ ਜਿਹੜੇ ਅਗਰ ਉਸਤਾਦੇ ਮੋਹਤਰਮ ਉਸਤਾਦ ਦਾ ਬੰਦਾ ਇੱਕ ਰੁਤਬਾ ਵੇਖੇ ਤਾਂ ਅੱਲਾਹ ਦੇ ਹੁਕਮ ਨਾਲ ਮੈਂ ਕਹਿੰਦਾ ਕਿ ਜਿਹੜਾ ਬੰਦਾ ਰੁਤਬਾ ਵੇਖਦਾ ਅਤੇ ਇਨਸ਼ਾਅੱਲਾ ਉਹ ਕਾਮਯਾਬ ਹੈ ਅੱਛਾ ਤੇ ਇਹ ਕਬੂਤਰ ਨੇ ਜੀ ਅਸੂ ਵਾਲੇ ਜ਼ਰਾ ਤੁਸੀਂ ਅੰਦਰ ਜਾ ਕੇ ਅਸੂ ਵਾਲੇ ਕਬੂਤਰ ਦਿਖਾਓ ਇਹ ਨਰ ਨੇ ਸਾਰੇ ਇਹ ਨਰ ਨੇ ਦਿਖਾਓ ਜੀ ਜ਼ਰਾ ਇਹ ਨਰ ਹੋਣਾ ਨਹੀਂ।
इधर जरा दूसरे बच्चों की तरफ भी आए इधर सारे चले उसके बाद उधर आपको जोड़ों वाले कुछ कबूतर दिखाते हैं जी। ये सारे बच्चे उस्ताद उस्ताद मोहतरम उस्ताद आशिफ हुसैन साहब की तरफ से आए हुए हैं उस्ताद की सैयद अली मोहतरम चाल मारो की मोदी शाह साहब सैयद अली मोहतरम चाल मारो पीर मोजी शाह साहब अगर हमारे साथ हैं तो वो भी देखेंगे कि उस्ताद आशिफ हुसैन साहब के घर की ब्रीड है सारी जो यहाँ पे उन्होंने चक शेर मोहम्मद में उस्ताद मियां रियासत अली साहब को दी है और यहाँ पे ये बच्चे उड़ते हैं ज़्यादातर जो हैं बल्कि तमाम तरी तकरीबन उन्हीं के कबूतरों में से हैं। बहुत शानदार जी आगे आगे बाहर आ जाओ जी ये भी जो उस्ताद आशिफ हुसैन साहब की तरफ से आए हुए हैं पट्टे पट्टियाँ 2019 की तैयारी इन कबूतरों पर होती थी ये देख लें आप और इंशाल्लाह 2019 में भी इस छत से आपको चैंपियन का लकब ज़रूर मिलेगा क्योंकि यहाँ हर साल एक ना एक सीजन के चैंपियन की ज़रूरत अल्हम्दुलिल्लाह ये बहुत ज़बरदस्त उस्ताद मियां रियासत अली साहब की छत बड़ा ज़बरदस्त शौक और इस दफ़ा तो ये खुद मौजूद थे अगली दफ़ा देखें साथी मुझे रहता कौन आता है तो पेपर हो गया आएगा जी अगले साल फिर वो रज गज के शौक करेगा पूरा। आगे जी ये मादियाँ पड़ी हैं उधर ये देखें ये मादियाँ हैं सारी हाँ बस हो गए हाँ जी यस 2018 की तैयारी है और इंशाल्लाह ये बहुत शानदार इस जो कबूतर हालत में लग रहे हैं अपनी बड़े ज़बरदस्त लग रहा है कि जी बहुत सेहत में माशाल्लाह अल्हम्दुलिल्लाह हाँ बिल्कुल बड़े अच्छे तरीके से सबसे मेन चीज़ है तारक जो है कबूतरों को दाना भी बड़े हिसाब से डालता है थोड़ी थोड़ी देर बाद थोड़ा थोड़ा दाना पूरा टाइम देता है। ये देखें जी बहुत शानदार ये तमाम उस्ताद आशिफ हुसैन साहब और उस्ताद पीर सैयद अली मोहतरम शाह अलमारू पीर मोदी शाह साहब के घर के पट्टे पट्टियाँ और ये सभी जो है इस दफ़ा असद 2018 में उड़ाए जाएंगे। इसके साथ ही जी बाहर आए तो आपको दिखाते हैं उधर उस्ताद मोहतरम की तरफ से कुछ जो कबूतर पहले आए हुए जो कबूतर उड़े ने साढ़े को आड़ बच्चे अलहमदुल्ला उस्ताद मोहतरम के घर के साढ़े घर के ਉਹ ਅਸਾਂ ਇਹਨਾਂ ਕਬੂਤਰਾਂ ਤੋਂ ਇਲਾਵਾ 200 ਬੱਚਾ ਸਾਡਾ ਅਲਹਮਦੁਲਿਲਾ ਥੱਲੇ ਵੀ ਅਤੇ 20 ਕਬੂਤਰ ਐਕਸਟਰਾ ਜਿਹੜੇ 2019 ਵਾਸਤੇ ਅਸਾਂ ਰੱਖੇ ਨੇ ਉਹ ਸਾਡੇ ਨੀਚੇ ਕਮਰੇ ਵਿੱਚ ਨੇ ਕਿਉਂਕਿ ਗਰਮੀ ਉੱਤੇ ਬਹੁਤ ਭਾਈ ਕਾਮਰਾਨ ਪੈਂਦੀ ਹੈ ਬਿਲਕੁਲ ਅਤੇ ਉਹ ਥੱਲੇ ਅਸਾਂ ਜ਼ਰਾ ਉਹਨਾਂ ਨਾਲ ਨਾਲੇ ਆ ਇੱਧਰ ਇਹ ਕਿ ਅਸੂ ਵਾਲੇ ਆ ਗਏ ਨੇ ਨਾ ਅਸੂ ਵਾਲੇ ਆ ਗਏ ਨੇ 2019 ਵਾਸਤੇ ਤਿਆਰ ਹੈ ਪਸਤਾ ਤੋਂ ਮੋਟਰ ਲੈ ਇਹ ਜ਼ਰਾ ਬੱਚੇ ਨੇ ਪਤਾਰੇ ਕਿ ਇਹਨਾਂ ਨੂੰ ਕਰ ਰਹੇ ਉਹਨਾਂ ਨੇ ਲਾ ਰਹੇ ਉਹਨਾਂ ਨਾਲ ਜਾਂ ਇਹ ਲੱਗ ਗਏ ਨੇ ਇਹ ਜਿਹੜੇ ਨੇ ਤਕਰੀਬਨ ਸਾਡੇ ਕੋਲ ਸਾਰੇ ਲੱਗ ਗਏ ਨੇ ਅਲਹਮਦੁਲਿਲਾ ਰੰਗ ਵਾਲੇ ਜਿਹੜੇ ਨੇ ਜਿਹੜੇ ਰੰਗ ਵਾਲੇ ਨੇ ਸਭ ਲੱਗ ਗਏ ਜਿਹੜੇ ਰੰਗ ਵਾਲੇ ਬੱਚੇ ਨਜ਼ਰ ਆ ਰਹੇ ਨੇ ਅਲਹਮਦੁਲਿਲਾ ਇਹ ਜਿੰਨੇ ਆਏ ਨੇ ਇਹ ਸਾਰੇ ਲੱਗੇ ਨੇ ਔਰ ਬਹੁਤ ਅੱਛੇ ਇਹਨਾਂ ਦੇ ਰਿਜ਼ਲਟ ਸਾਡੇ ਕੋਲ ਆਏ ਨੇ ਅਲਹਮਦੁਲਿਲਾ ਬਹੁਤ ਅੱਛੇ ਵੇਖੋ ਵਿੱਚ ਖੱਪੇ ਪਏ ਨੇ ਬਿਲਕੁਲ ਵਿੱਚ ਉਸਤਾਦ ਮੋਹਤਰਮ ਦੇ ਸਟੀਲ ਗੋਲਡ ਗੋਲਡਨ ਜਿਹੜੇ ਨੇ ਸਟੀਲ ਗੋਲਡ ਹਾਂਜੀ ਹਾਂਜੀ ਇਹ ਉਹ ਨੇ ਮਾਸ਼ਾਅੱਲਾ ਵੇਖੇ ਖੱਪੇ ਪਏ ਨੇ ਹਾਂਜੀ ਬਿਲਕੁਲ ਇਹ ਅਲਹਮਦੁਲਿਲਾ ਇਹਨਾਂ ਇਸ ਗਰਮੀ ਵਿੱਚ ਇਸ ਗਰਮੀ 'ਚ ਭਾਈ ਕਾਮਰਾਨ ਜੀ ਦੋ ਦੀਆਂ ਫੜਕਾਂ ਨਾਲ ਸਾਨੂੰ ਦਿੱਤੀਆਂ ਨੇ ਸਟੀਲ ਗੋਲਡ ਨੇ ਜਿਹੜੇ ਉਸਤਾਦ ਮੋਹਤਰਮ ਦੇ ਘਰ ਦੇ ਜਿਹੜੀ ਬਰੀਡ ਹੈ ਨਾ ਸਟੀਲ ਗੋਲਡ ਉਹਨਾਂ ਦੀ ਇਹ ਉਹਨਾਂ ਦੇ ਨੇ ਮਾਸ਼ਾਅੱਲਾ ਦੋ ਤਕੜ ਫੜਕਾਂ ਕਾਫੀ ਨੇ ਵਿੱਚ ਜਿਹੜੇ ਸਾਡੇ ਖੱਪੇ ਪਏ ਨੇ ਇਹ ਦੇਖੇ ਜੀ ਸਟੀਲ ਗੋਲਡ ਕਲੀਅਰ ਨਹੀਂ ਯਹਾਂ ਸੇ ਧੂਪ ਆਏਗੀ ਯਹਾਂ ਸੇ ਆਏਗੀ ਯਹਾਂ ਸੇ ਹੋਗਾ ਆਪ ਇੱਧਰ ਆਏ ये क्लियर होगा हाँ जी ये क्लियर होगा जी ये देखें जी उस्ताद आशिक हुसैन साहब के स्टील गोल्ड कबूतरों में से हैं
ये देखें जरा अच्छा मैं दिखा ये बड़े मजबूत कबूतर हैं जी माशाल्लाह खप्पे हुण पाए ने दो तीन दियां सानू जे विच असां ला के फेर के सारा ये जिहड़ा इन्हां नूं खप्पे पाए ने पले भी माशाल्लाह बड़े चंगे हुए बहुत जबरदस्त बाकी पातारक भी इन्हां नाल पूरा जिहड़ा ना एक कर रहा है दाना 2019 तक इंशाल्लाह इंशाल्लाह सानू उम्मीद है 2019 तक इंशाल्लाह इन्हां दी शानदार परफॉर्मेंस इंशाल्लाह उम्मीद है कि जिन्हें भरा साढ़े आए ने उन्हां नूं ये शौक देखने वास्ते अच्छा मिलेगा तो जिन्हें भरा साढ़े वेख रहे ने लाइव सानू इस टाइम साढ़े नाल आए ने मौजूद ने जनाब जिन्हें भरा आए ने सब नूं असीं अस्सलाम अलैकुम कहने आ ते जिन्ने भरा ने उन्हां दा शुक्रिया अदा करने आ बहुत ज़्यादा अलहमदुलिल्लाह ते उस्तादे मोहतरम ने जेड़े उन्हां दा ते पीरां दा ते भरावां दीआं दुआवां नहीं भाई नाज़म दा भी शुक्रिया अदा करो ना इस गर्मी च बैठे है नाल साडे भाई नाज़म जी ने भाई हां जी एक कज़न है जी रास्ते निकाह भाई है ਤੇ ਜਿਗਨੇ ਸ਼ੌਕ ਗਾ ਰਿਹਾ ਨਾ ਮੈਨੂੰ ਪਤਾ ਕਿ ਉਹਨੂੰ ਮੈਂ ਬਚਪਨ ਤੋਂ ਜਾਣਦਾ ਬਿਲਕੁਲ ਤੇ ਜਿਗਨੇ ਸ਼ੌਕ ਗਾ ਰਿਹਾ ਨਾ ਇੰਜੇ ਹੁੰਦੇ ਨਹੀਂ ਸ਼ੌਕ ਬਿਲਕੁਲ ਸਹੀ ਉਹ ਇਹ ਸਭ ਤੋਂ ਮੇਨ ਚੀਜ਼ ਹੈ ਜਿਹੜੀ ਹੈ ਨਾ ਤੇ ਇਹ ਸ਼ੁਰੂ ਤੋਂ ਲੈ ਕੇ ਇਹਨੂੰ ਸ਼ੌਕ ਹੈ ਬੜਾ ਤੇ ਇਸ ਵਜ੍ਹਾ ਤੋਂ ਜਿਹੜਾ ਨਾ ਇਸ ਲੈਵਲ ਤੇ ਜਿਹੜਾ ਨਾ ਪਹੁੰਚਿਆ ਤੁਹਾਨੂੰ ਵੀ ਸ਼ੌਕ ਹੈ ਥੋੜਾ ਬਹੁਤ ਨਹੀਂ ਮੈਨੂੰ ਸ਼ੌਕ ਕੋ ਨਹੀਂ ਹੈ ਲੇਕਿਨ ਨਾਲ ਨਾਲ ਸਪੋਰਟ ਜ਼ਰੂਰ ਹੈ ਕਿਉਂਕਿ ਭਰਾ ਹੈ ਛੋਟਾ ਸੀ ਭਾਈ ਹੋਰੀ ਨੇ ਭਾਈ ਨਾਜ਼ਮ ਹੋਰੀ ਅਸੀਂ ਅਲਹਮਦੁਲਿਲਾ ਸ਼ੌਕ ਇਹਨਾਂ ਨੂੰ ਬਹੁਤ ਜ਼ਿਆਦਾ ਆ ਬਚਪਨ ਨੂੰ ਅਸੀਂ ਛੋਟੇ ਮੈਂ ਛੋਟਾ ਆ ਵੱਡੇ ਇਹ ਚਾਚੇ ਦੇ ਪੁੱਤਰ ਨੇ ਤਾਏ ਦੇ ਬੇਟੇ ਨੇ ਅਤੇ ਅਲਹਮਦੁਲਿਲਾ ਸਾਡੇ ਬਹੁਤ ਇਹਨਾਂ ਦਾ ਆਮ ਰੋਲ ਹੈ ਸਾਡੀ ਕਬੂਤਰਬਾਜ਼ੀ ਵਿੱਚ ਸਹੀ ਸਹੀ ਫੁੱਲ ਸਪੋਰਟ ਦੇ ਉੱਤੇ ਵੀ ਅਤੇ ਹਰ ਨਿਜ਼ਾਮ ਵਿੱਚ ਅਲਹਮਦੁਲਿਲਾ ਪਾਇਰਾਂ ਦਾ ਸਾਡਾ ਫੁੱਲ ਸਪੋਰਟ ਹੈ ਪਾਇਰਾਂ ਦੀ ਸਾਨੂੰ ਅਤੇ ਬਚਪਨ ਤੋਂ ਅਸੀਂ ਪਾਇਰਾਂ ਦੇ ਨਾਲ ਆਗਾਜ਼ ਕੀਤਾ ਆ ਅੱਛਾ ਅਸੀਂ ਉਸ ਟਾਈਮ ਉਹ ਜਿਹੜੇ ਤੁਸੀਂ ਦੱਸਦੇ ਦੂਰ ਜਾ ਕੇ ਛੱਡਦੇ ਹੁੰਦੇ ਸੀ ਛੋਟੇ ਹੁੰਦਿਆਂ ਸੀ ਘਰਾਂ ਵਿੱਚ ਜਿਸਲੇ ਅਸੀਂ ਰੱਖਦੇ ਰਹੇ ਹਾਂ ਕਬੂਤਰ ਅਲਹਮਦੁਲਿਲਾ ਭਾਈ ਹੋਰੀ ਜਿਹੜੇ ਨੇ ਅਸੀਂ ਲਿਆ ਕੇ ਕਬੂਤਰ ਅਤੇ ਉਹ ਛੋਟੇ ਛੋਟੇ ਗੁੱਡਿਆਂ ਵਿੱਚ ਰੱਖਣੇ ਉਸ ਟਾਈਮ ਦਾ ਅਲਹਮਦੁਲਿਲਾ ਲੇਕਿਨ ਹੁਣ ਬਿਜ਼ਨਸ ਦੀ ਬਿਜ਼ਨਸ ਦੀ ਵਜ੍ਹਾ ਤੋਂ ਅਲਹਮਦੁਲਿਲਾ ਥੋੜੀ ਬਾਰੀ ਚੇਂਜਿੰਗ ਆਉਂਦੀ ਹੈ ਇਹ ਬਿਜ਼ਨਸ ਵਿੱਚ ਥੋੜੇ ਜਿਹੇ ਅਲਹਮਦੁਲਿਲਾ ਹੋ ਗਏ ਨੇ ਸਪੇਨ ਇਟਲੀ ਦੇ ਵਿੱਚ ਅਲਹਮਦੁਲਿਲਾ ਬਿਜ਼ਨਸ ਦੀ ਅਲਹਮਦੁਲਿਲਾ ਸਾਡੀ ਕੋਸ਼ਿਸ਼ ਹੈ ਪਾਇਰਾਂ ਦੀ ਕਿ ਉਹਦੇ ਬਿਲਕੁਲ ਬਚਪਨ ਤੋਂ ਸਾਨੂੰ ਅਸੀਂ ਇਕੱਠਿਆਂ ਸ਼ੌਕ ਸਟੈਂਡ ਲੈਣ ਇਸ ਮਾਮਲੇ ਜ਼ਿਆਦਾ ਇਹ ਸੀਰੀਅਸ ਹੋ ਗਏ ਤੁਸੀਂ ਕੀ ਆਉਣਾ ਤੂੰ ਤਾਂ ਸੀਰੀਅਸ ਹੀ ਹੋ ਗਏ ਨਹੀਂ ਮਾਸ਼ਾਅੱਲਾ ਬੜਾ ਰਿਜ਼ਲਟ ਰਿਹਾ ਜੀ ਇਨਕੀ ਛੱਤ ਕਾ ਔਰ ਪਾਂਚ ਕੇ ਪਾਂਚ ਟੂਰਨਾਮੈਂਟ ਮੈਂ ਪਹਿਲੀ ਪੋਜੀਸ਼ਨ ਔਰ ਪੰਜਾਬ ਮੈਂ ਤੀਸਰੀ ਪੋਜੀਸ਼ਨ ਹਾਸਲ ਕਰਨਾ ਔਰ ਅਲਹਮਦੁਲਿਲਾ ਆਸਾਨ ਕੰਮ ਨਹੀਂ ਹੈ ਬਾਜ਼ੀਆਂ ਵਿੱਚ ਵੀ ਰਿਜ਼ਲਟ ਅਲਹਮਦੁਲਿਲਾ ਬੰਨਿਆਂ ਦੇ ਸਾਹਮਣੇ ਵਨ ਟੂ ਵਨ ਮੁਕਾਬਲੇ ਸਾਰੇ ਹਾਰ ਗਏ ਬਹੁਤ ਸ਼ੁਕਰ ਗੁਜ਼ਾਰ ਹਾਂ ਭਾਈ ਕਾਮਰਾਨ ਦੇ ਜਿਨ੍ਹਾਂ ਨੇ ਸਾਨੂੰ ਟਾਈਮ ਦਿੱਤਾ ਅਲਹਮਦੁਲਿਲਾ ਸਾਡੇ ਭਰਾ ਨੇ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਭਾਈ ਕਾਮਰਾਨ ਦਾ ਕਿ ਜਿਨ੍ਹਾਂ ਨੇ ਸਾਨੂੰ ਟਾਈਮ ਦਿੱਤਾ ਅਲਹਮਦੁਲਿਲਾ ਸਾਡੀ ਛੱਤ ਦਾ ਵਿਜ਼ਿਟ ਕੀਤਾ ਅਤੇ ਇਹਨਾਂ ਦਾ ਅਸੀਂ ਬਹੁਤ ਜ਼ਿਆਦਾ ਦਿਲ ਦੀਆਂ ਠਹਿਕਰਾਈਆਂ ਤੋਂ ਸ਼ੁਕਰੀਆ ਹਮਾਰੀ ਆਪਣੀ ਛੱਤ ਹੈ ਔਰ ਇਨਸ਼ਾਅੱਲਾ ਹਮ ਇਸ ਪੇ ਅਸੀਂ ਆਤੇ ਰਹੇਂਗੇ ਮਜ਼ੀਦ ਆਪਕੋ ਬ੍ਰੀਡਰ ਕਬੂਤਰੋਂ ਕਾ ਸ਼ੌਕ ਕਰਵਾਏਂਗੇ ਜ਼ਰਾ ਪਾਤਾਰਕ ਆ ਜਾਏ ਤਾਂ ਉਨਕੇ ਸਾਥ ਤੋ ਉਨਕਾ ਹੋਣਾ ਵੀ ਜ਼ਰੂਰੀ ਹੈ ਕਿਉਂਕਿ ਵੋ ਵੀ ਤਾਂ ਯਹਾਂ ਕੇ ਚੈਂਪੀਅਨ ਹੈ ਅਭੀ ਹਮਾਰੇ ਸਾਥ ਰਹੀਏਗਾ